ਹੈਲੋ ਗਾਇਸ, ਹਾਓ ਆਰ ਯੂ ਦਾ ਪੰਜਾਬੀ ਟਿਊਟਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨਿਊ ਚੀਜ਼ ਸਿੱਖਣ ਜਾ ਰਹੇ ਹਾਂ ਗਾਇਸ। ਆਈ ਹੋਪ ਕਿ ਤੁਹਾਡੇ ਚੋਂ ਜ਼ਿਆਦਾਤਰ ਸਟੂਡੈਂਟਸ ਨੂੰ ਇਹ ਚੀਜ਼ ਪਹਿਲਾਂ ਨਹੀਂ ਪਤਾ ਹੋਊਗੀ ਤੇ ਕਈਆਂ ਨੂੰ ਗਾਇਸ ਪਤਾ ਹੋਊਗੀ। ਓਕੇ, ਸੋ ਗਾਇਸ ਜੋ ਸਟਰਕਚਰ ਆਪਣੀ ਅੱਜ ਦੀ ਹੈਗੀ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜੇ ਆਪਾਂ ਸ਼ੁੱਡ ਦੇ ਪ੍ਰੈਜ਼ੈਂਟ ਦੀ ਗੱਲ ਕਰੀਏ, ਸ਼ੁੱਡ ਯੂਜ਼ ਹੁੰਦਾ ਜਦੋਂ ਕਿਸੇ ਨੂੰ ਐਡਵਾਈਸ ਦੇਣੀ ਹੋਵੇ ਆਪਾਂ। ਓਕੇ, ਫੋਰ ਐਗਜ਼ਾਮਪਲ ਮੈਂ ਆਪਣੇ ਫਰੈਂਡ ਨੂੰ ਕਹਿ ਰਿਹਾ ਵਾਂ ਕਿ ਯੂ ਸ਼ੁੱਡ ਲਰਨ ਇੰਗਲਿਸ਼। ਇਹਦਾ ਮਤਲਬ ਹੈ ਕਿ ਤੈਨੂੰ ਇੰਗਲਿਸ਼ ਸਿੱਖਣੀ ਚਾਹੀਦੀ ਹੈ। ਓਕੇ, ਸੈਕਿੰਡਲੀ ਆਪਾਂ ਜੇ ਐਗਜ਼ਾਮਪਲ ਚੱਕੀਏ ਤਾਂ ਮੈਂ ਆਪਣੇ ਫਰੈਂਡ ਨੂੰ ਕਹਾਂ ਕਿ ਯੂ ਸ਼ੁੱਡ ਗੋ ਦੇਅਰ, ਕਿ ਤੈਨੂੰ ਉੱਥੇ ਜਾਣਾ ਚਾਹੀਦਾ ਵਾ। ਗਾਈਜ਼ ਇਹ ਤਾਂ ਹੋ ਗਈ ਆਪਣੀ ਯਾਨੀ ਕਿ ਪ੍ਰੈਜ਼ੈਂਟ ਟਾਈਮ ਦੀ ਗੱਲ, ਕਿ ਮੈਂ ਉਹਨੂੰ ਐਡਵਾਈਸ ਦੇ ਰਿਹਾ ਕਿ ਤੈਨੂੰ ਇਨ ਫਿਊਚਰ ਆਹ ਚੀਜ਼ ਕਰਨੀ ਚਾਹੀਦੀ ਹੈ। ਓਕੇ, ਕਰੂਗਾ ਤਾਂ ਫਿਊਚਰ ਦੇ ਵਿੱਚ ਹੀ ਨਾ, ਹਾਲੇ ਮੈਂ ਉਹਨੂੰ ਜਸਟ ਕਹਿ ਰਿਹਾ ਵਾ। ਸੋ ਗਾਈਜ਼ ਤੁਸੀਂ ਸਪੋਜ਼ ਕਰੋ ਕਿ ਜੇ ਉਹ ਮੇਰੀ ਐਡਵਾਈਸ ਨਾ ਮੰਨ ਕੇ ਚਲੋ ਮੈਂ ਉਹਨੂੰ ਕਿਹਾ ਸੀ ਕਿ ਤੈਨੂੰ ਉੱਥੇ ਜਾਣਾ ਚਾਹੀਦਾ, ਯੂ ਸ਼ੁੱਡ ਗੋ ਦੇਅਰ, ਐਂਡ ਉਹ ਉੱਥੇ ਨਹੀਂ ਗਿਆ। ਹੁਣ ਟਾਈਮ ਕਾਫੀ ਜ਼ਿਆਦਾ ਲੰਘ ਗਿਆ, ਉਹ ਉੱਥੇ ਗਿਆ ਨਹੀਂ। ਜਦੋਂ ਉਹਨੂੰ ਜਾਣਾ ਚਾਹੀਦਾ ਸੀਗਾ ਉਹ ਟਾਈਮ 'ਤੇ ਉਹ ਗਿਆ ਨਹੀਂ। ਹੁਣ ਉਹਨੂੰ ਪਛਤਾਵਾ ਹੋ ਰਿਹਾ ਵਾ, ਮੰਨ ਕੇ ਚਲੋ ਕੋਈ ਲੋਸ ਵਗੈਰਾ ਹੋ ਗਿਆ, ਹੁਣ ਉਹਨੂੰ ਪਛਤਾਵਾ ਹੋ ਰਿਹਾ। ਐਂਡ ਉਹ ਮੈਨੂੰ ਆ ਕੇ ਹੁਣ ਕਹਿ ਰਿਹਾ ਕਿ ਮੈਨੂੰ ਉੱਥੇ ਜਾਣਾ ਚਾਹੀਦਾ ਸੀ। ਗਾਈਜ਼ ਦੇਖੋ, ਹੁਣ ਇਹ ਚੀਜ਼ ਪਛਤਾਵੇ ਦੇ ਵਿੱਚ ਕਨਵਰਟ ਹੋ ਗਈ, ਜਿਹਨੂੰ ਰਿਗਰੈਟ ਕਹਿੰਦੇ ਆ ਇੰਗਲਿਸ਼ ਦੇ ਵਿੱਚ, ਪਛਤਾਵਾ। ਸੋ ਗਾਈਜ਼ ਹੁਣ ਉਹ ਸ਼ੁੱਡ ਨਹੀਂ ਇੱਥੇ ਲਾ ਸਕਦਾ, ਕਿਉਂਕਿ ਸ਼ੁੱਡ ਦਾ ਮਤਲਬ ਤਾਂ ਐਡਵਾਈਸ ਦੇਣਾ ਕਿ ਫਿਊਚਰ ਦੇ ਵਿੱਚ ਕੀ ਕਰਨਾ ਵਾ। ਹੁਣ ਉਹ ਇੱਥੇ ਗਾਈਜ਼ ਕਹੂਗਾ ਆਈ ਸ਼ੁੱਡ ਹੈਵ ਗੋਨ ਦੇਅਰ। ਧਿਆਨ ਨਾਲ ਸੁਣਿਓ, ਆਈ ਸ਼ੁੱਡ ਹੈਵ ਗੋਨ ਦੇਅਰ। ਸ਼ੁੱਡ ਹੈਵ ਤੋਂ ਬਾਅਦ ਥਰਡ ਫਾਰਮ ਲੱਗਦੀ ਹੁੰਦੀ ਹੈ ਜਦੋਂ ਤੁਸੀਂ ਤੁਹਾਨੂੰ ਕਿਸੇ ਕੰਮ ਨੂੰ ਕਰਨਾ ਚਾਹੀਦਾ ਸੀਗਾ ਬਟ ਤੁਸੀਂ ਕੀਤਾ ਨਹੀਂ ਅਤੇ ਹੁਣ ਤੁਸੀਂ ਪਛਤਾ ਰਹੇ ਹੋ ਉਹਨੂੰ ਲੈ ਕੇ। ਸਮਝ ਲੱਗੀ ਗਾਈਜ਼? ਸੋ ਇਹ ਚੀਜ਼ ਹੈ ਗਾਈਜ਼, ਇਹਨੂੰ ਆਪਾਂ ਸ਼ੁੱਡ ਦਾ ਪਾਸਟ ਵੀ ਕਹਿ ਸਕਦੇ ਹਾਂ। ਐਂਡ ਸੈਕਿੰਡਲੀ ਇਹਦਾ ਯੂਜ਼ ਹੁੰਦਾ ਜਦੋਂ ਕੋਈ ਪਛਤਾਵਾ ਹੋਵੇ। ਜੇ ਆਪਾਂ ਖੁਦ ਨੂੰ ਕਹਿ ਰਹੇ ਹਾਂ ਤਾਂ ਗਾਈਜ਼ ਓਬਵੀਅਸ ਜੀ ਗੱਲ ਹੈ, ਇੱਕ ਪਛਤਾਵਾ ਹੋਊਗਾ ਜੇ ਮੈਂ ਆਈ ਤੋਂ ਸੈਂਟੈਂਸ ਸ਼ੁਰੂ ਕਰ ਰਿਹਾ। ਜੇ ਮੈਂ ਕਿਸੇ ਨੂੰ ਕਹਿ ਰਿਹਾ ਵਾਂ ਤਾਂ ਇੱਦਾਂ ਹੋ ਸਕਦਾ ਕਿ ਮੈਂ ਉਹਨੂੰ ਕਹਿ ਰਿਹਾ ਕਿ ਤੈਨੂੰ ਆਹ ਕੰਮ ਪਾਸਟ ਦੇ ਵਿੱਚ ਕਰਨਾ ਚਾਹੀਦਾ ਸੀਗਾ, ਤੇਰੇ ਲਈ ਬੈਨੀਫੀਸ਼ੀਅਲ ਸੀਗਾ। ਓਕੇ ਗਾਈਜ਼, ਮੈਂ ਆਪਣੇ ਫਰੈਂਡ ਨੂੰ ਪਹਿਲਾਂ ਕਹਿ ਰਿਹਾ ਕਿ ਯੂ ਸ਼ੁੱਡ ਲਰਨ ਇੰਗਲਿਸ਼। ਓਕੇ, ਇਹ ਪ੍ਰੈਜ਼ੈਂਟ ਟਾਈਮ ਦੀ ਐਡਵਾਈਸ ਆ ਕਿ ਤੂੰ ਫਿਊਚਰ 'ਚ ਇੱਦਾਂ ਕਰ। ਮੈਂ ਉਹਨੂੰ ਕਹਿ ਰਿਹਾ ਮੈਂ ਤੈਨੂੰ ਇੱਦਾਂ ਕਰਨਾ ਚਾਹੀਦਾ, ਤੈਨੂੰ ਇੰਗਲਿਸ਼ ਸਿੱਖਣੀ ਚਾਹੀਦੀ ਹੈ। ਹੁਣ ਮੰਨ ਕੇ ਚਲੋ ਉਹਨੇ ਇੰਗਲਿਸ਼ ਨਹੀਂ ਸਿੱਖੀ, ਉਹਨੂੰ ਕੋਈ ਜੋਬ ਵਗੈਰਾ ਤੋਂ ਰਿਜੈਕਸ਼ਨ ਆ ਗਈ। ਓਕੇ, ਹੁਣ ਮੈਂ ਉਹਨੂੰ ਕਹਿ ਰਿਹਾ ਕਿ ਯੂ ਸ਼ੁੱਡ ਹੈਵ ਲਰਨਡ ਇੰਗਲਿਸ਼, ਕਿ ਤੈਨੂੰ ਇੰਗਲਿਸ਼ ਸਿੱਖਣੀ ਚਾਹੀਦੀ ਸੀਗੀ। ਹੁਣ ਦੇਖੋ ਉਹੀ ਚੀਜ਼ ਉਹਦੇ ਲਈ ਹੁਣ ਪਾਸਟ ਬਣ ਗਈ। ਮੈਂ ਉਹਨੂੰ ਕਹਿ ਰਿਹਾ ਕਿ ਜਦੋਂ ਮੈਂ ਤੈਨੂੰ ਐਡਵਾਈਸ ਦਿੱਤੀ ਸੀਗੀ ਉਦੋਂ ਇਹ ਤੈਨੂੰ ਕੰਮ ਕਰਨਾ ਚਾਹੀਦਾ ਸੀਗਾ। ਸੋ ਗਾਈਜ਼ ਇਹਦੀ ਜੋ ਸਟਰਕਚਰ ਹੁੰਦੀ ਆ ਉਹ ਹੁੰਦੀ ਆ ਸਬਜੈਕਟ ਤੋਂ ਬਾਅਦ ਸ਼ੁੱਡ ਹੈਵ ਲਾ ਕੇ ਬਾਅਦ ਚੋਂ ਥਰਡ ਫਾਰਮ ਲਾਉਣਾ ਅਤੇ ਬਾਅਦ ਚੋਂ ਆਬਜੈਕਟ ਲਾਉਣਾ। ਸੋ ਗਾਈਜ਼ ਹੁਣ ਗੱਲ ਕਰਦੇ ਰਹੇ ਨੈਗੇਟਿਵ ਸੈਂਟੈਂਸ ਦੀ, ਤਾਂ ਤੁਸੀਂ ਸ਼ੁੱਡ ਤੋਂ ਬਾਅਦ ਨੋਟ ਲਾ ਦੋਗੇ, ਯਾਨੀ ਕਿ ਸ਼ੁਡਨਟ ਹੈਵ ਤੋਂ ਬਾਅਦ ਚੋਂ ਥਰਡ ਫਾਰਮ ਸਟਰਕਚਰ ਹੋ ਜੂਗੀ ਸਬਜੈਕਟ ਪਲੱਸ ਸ਼ੁੱਡ ਨੋਟ ਪਲੱਸ ਹੈ ਪਲੱਸ ਥਰਡ ਫਾਰਮ ਪਲੱਸ ਆਬਜੈਕਟ। ਜੇ ਮੈਂ ਕਿਸੇ ਨੂੰ ਕਹਿ ਰਿਹਾ, ਮੰਨ ਕੇ ਚੱਲੋ ਮੈਂ ਕਿਸੇ ਇਨਸਾਨ ਨੂੰ ਕਿਹਾ ਯੂ ਸ਼ੁਡਨਟ ਹੈਲਪ ਹਰ, ਕਿ ਤੈਨੂੰ ਉਹਦੀ ਹੈਲਪ ਨਹੀਂ ਕਰਨੀ ਚਾਹੀਦੀ। ਮੈਂ ਉਹਨੂੰ ਕਹਿ ਰਿਹਾ ਕਿ ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਮੰਨ ਕੇ ਚੱਲੋ ਉਹਨੇ ਉਹਦੀ ਹੈਲਪ ਕਰਤੀ ਅਤੇ ਹੁਣ ਉਹ ਕਿਸੇ ਯਾਨੀ ਕਿ ਬਿਗ ਪ੍ਰੋਬਲਮ ਦੇ ਵਿੱਚ ਫਸ ਗਿਆ। ਓਕੇ, ਸੋ ਮੈਂ ਉਹਨੂੰ ਹੁਣ ਜਾ ਕੇ ਕਹਿ ਰਿਹਾ ਯੂ ਸ਼ੁਡਨਟ ਹੈਵ ਹੈਲਪਡ ਹਰ, ਕਿ ਤੈਨੂੰ ਉਹਦੀ ਹੈਲਪ ਨਹੀਂ ਕਰਨੀ ਚਾਹੀਦੀ ਸੀ। ਯਾਨੀ ਕਿ ਮੈਂ ਤੈਨੂੰ ਕਿਹਾ ਵੀ ਸੀ ਪਹਿਲਾਂ, ਹੁਣ ਮੈਂ ਉਹਨੂੰ ਪਾਸਟ ਦੀ ਸੈਂਸ ਵਿੱਚ ਕਹਿ ਰਿਹਾ ਕਿ ਤੈਨੂੰ ਆ ਐਕਸ਼ਨ ਨਹੀਂ ਕਰਨਾ ਚਾਹੀਦਾ ਸੀ। ਸੋ ਗਾਈਜ਼ ਤੁਸੀਂ ਜੋ ਸ਼ੁੱਡ ਦਾ ਯੂਜ਼ ਕਰਦੇ ਹੋ ਉਹ ਪ੍ਰੈਜ਼ੈਂਟ ਟਾਈਮ ਦੇ ਵਿੱਚ ਐਡਵਾਈਸ ਦੇਣ ਲਈ ਕਰਦੇ ਹੋ, ਅਤੇ ਮੈਂ ਅੱਜ ਤੁਹਾਨੂੰ ਦੱਸਿਆ ਕਿ ਉਹੀ ਚੀਜ਼ ਬਾਅਦ ਚੋਂ ਪਾਸਟ ਦੇ ਵਿੱਚ ਕਿਵੇਂ ਬਣ ਜਾਂਦੀ ਹੈ, ਜਾਂ ਉਹੀ ਚੀਜ਼ ਨਾਲ ਜੇ ਆਪਾਂ ਰਿਗਰੈਟ ਸ਼ੋ ਕਰਨਾ ਹੋਵੇ, ਆਪਾਂ ਪਛਤਾਵਾ ਸ਼ੋ ਕਰਨਾ ਹੋਵੇ ਤਾਂ ਆਪਾਂ ਉਹਨੂੰ ਕਿਵੇਂ ਯੂਜ਼ ਕਰਾਂਗੇ। ਗਾਈਜ਼ ਆਈ ਹੋਪ ਯੂ ਇੰਜੋਇਡ ਦਾ ਵੀਡੀਓ ਐਂਡ ਗਾਈਜ਼ ਪਲੀਜ਼ ਸਬਸਕ੍ਰਾਈਬ ਟੂ ਦਾ ਪੰਜਾਬੀ ਟਿਊਟਰ। ਓਕੇ, ਮੰਨ ਕੇ ਚਲੋ ਮੈਂ ਤੁਹਾਨੂੰ ਹੁਣ ਕਹਿ ਰਿਹਾ ਕਿ ਯੂ ਸ਼ੁੱਡ ਸਬਸਕ੍ਰਾਈਬ ਦਾ ਪੰਜਾਬੀ ਟਿਊਟਰ, ਐਂਡ ਤੁਸੀਂ ਹੁਣ ਨਹੀਂ ਕੀਤਾ ਤੇ ਤੋਂ 6 ਮਹੀਨਿਆਂ ਬਾਅਦ ਜਾਂ 1 ਈਅਰ ਦੇ ਬਾਅਦ ਮੈਂ ਤੁਹਾਨੂੰ ਕਹਾਂ ਕਿ ਯੂ ਸ਼ੁੱਡ ਹੈਵ ਸਬਸਕ੍ਰਾਈਬ ਟੂ ਦਾ ਪੰਜਾਬੀ ਟਿਊਟਰ, ਕਿ ਤੁਹਾਨੂੰ ਦਾ ਪੰਜਾਬੀ ਟਿਊਟਰ ਨੂੰ ਸਬਸਕ੍ਰਾਈਬ ਕਰਨਾ ਚਾਹੀਦਾ ਸੀ। ਓਕੇ ਗਾਈਜ਼, ਜਦੋਂ ਮੈਂ ਤੁਹਾਨੂੰ ਕਹਿ ਰਿਹਾ ਸੀ। ਸੋ ਗਾਈਜ਼ ਆਈ ਹੋਪ ਕਿ ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੈ ਸਟਰਕਚਰ। ਸੋ ਮਿਲਦੇ ਮੇਰੀ ਨੈਕਸਟ ਵੀਡੀਓ ਦੇ ਵਿੱਚ, ਐਂਡ ਗਾਈਜ਼ ਪਲੀਜ਼ ਇਹਨੂੰ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਮਿਲਦੇ ਮੇਰੀ ਨੈਕਸਟ ਵੀਡੀਓ ਦੇ ਵਿੱਚ, ਟੇਕ ਕੇਅਰ, ਬਾਏ।